स्टिकर्स वगैरह लगे हुए हैं काफ़ी इधर भी। जे रास्ते की गल करिए तो आ रास्ता जाता हट टू टॉप जमा सिंगल कार का ही रास्ता जमा पूरा पूरा खतरनाक। हाँ व्यू है इतों का ठंडी है कहते पैर स्लिप होया कोई नहीं इतने डिग पाए बड़ी दूर नहीं आने बठिंडे अपने तो वह तो कहें 800 किलोमीटर एग्जैक्ट जाऊगी कोई दिक्कत वाली गल नहीं जाना आप 500 ही है मनाली जो वर्कशॉप मिल जूगी। तो रामपुर पहुँच गए आप एक शोरूम सी इतने महिंद्रा का वो आप देख चुके हैं वो कहते बंद है तो लोग तो इतने हाइट हैगी अपनी 3390 फ्रॉम नारकंडा। तो वैसे सैकेंड टाइम मॉर्निंग है एक टाइम पहला तो देख ही ली नींद वाली से थोड़ी जाग गए ना आलू उले फ्रैश हो गए तो बाहर का माहौल थोड़ा दिखाने पूरा वधिया माहौल है बाहर का बदलवाई हुई भी हल्की हल्की तो स्नो वगैरह तो हाँ पिछलियाँ जो उच्चिया चोटियाँ उन्होंने वेख सकती है स्नो होर नहीं कि भी आ सारा बाहर का व्यू है तो बस हुण इत्थों निकलदे आपां हुण चलदे आपां हाथू टॉप तो इत्थों 8 किलोमीटर ही है वो जिहड़ी सामने पहाड़ी दिख रही है तुहानूं उत्थे हैगा हाथू टॉप। तो हुण मैं साइंस भी थोड़ा जिहा ब्रेकफास्ट कर लीए ब्रेकफास्ट अपना समान बस रेडी हो रहा सैंडविच बना लांगे समान अपने कोल सारा पिया इत्थे ऑलरेडी चीज़ चूज तो आप नाल लैके आए सी किवें हो बहुत वधिया किवें रही मॉर्निंग फिर मॉर्निंग बहुत वधिया रही मैं सुना तुम ठंडे पानी ना गए मैं गर्म पानी ना औखा हो गया तुम ठंडे नहीं ना कमाल है ठंडे पानी का ना होता नज़ारा बहुत आया हम ठंड ही नहीं लगती। अच्छा तो वधिया सीगा। अच्छा सवेरे उठते सारी खूबसूरत नज़ारा देखा क्या बात है ये पहली सेल्फ हूँ करिए उतला पतली समान वाला सी तो लोट आया खाना बन रहा खाना खाना चको समान वाला हो गया हूँ बस से चली समान बहुत ज़्यादा तो कर दें सैटलमेंट तो फिर मिलते हैं लो जी पैकिंग आल डन सारा समान वगैरह अपना वधिया सैट आ गया। चलो हुण लैने आपां कॉफी लो जी कॉफी भी अपनी आ ते इधर हैगी है चाह कॉफी तो नहीं पीती नहीं आज मैं चाह का लुत्फ उठा रहा हूं। अच्छा तो कल जो ईवनिंग आप ब्रेड वगैरह खाधे से उस ही आप ढाबे से फिर बैठे तो इधर आप खड़ी गड्डी जो पहला इतने स्टिकर्स वगैरह लगे हुए हैं काफ़ी इधर भी पर हूँ हट गए कॉफी बड़ी वधिया सी आ जिहड़ा ढाबा
ਜਾਂ ਰੈਸਟੋਰੈਂਟ ਜੋ ਵੀ ਕਹਿ ਲਓ, ਅਤੇ ਚਾਹ ਕੌਫੀ ਡਿਨਰ ਬ੍ਰੇਕਫਾਸਟ ਆ, ਮਤਲਬ ਇੱਥੋਂ ਦਾ ਜਿਹੜੇ ਨਾਰਕੰਡਾ ਆਉਣੇ ਆ ਬਹੁਤ ਫੇਮਸ ਹੈ, ਅਤੇ ਇਹ ਬੱਸ ਸਟੈਂਡ ਜਿਹੜਾ ਇੱਥੋਂ ਦਾ ਬੱਸ ਸਟੈਂਡ ਹੈ ਉਹਦੇ ਬਿਲਕੁਲ ਸਾਹਮਣੇ ਹੈ, ਓਪੋਜ਼ਿਟ। ਨਾਈਸ ਸਟਾਫ ਹੈ ਅਤੇ ਸਟਾਫ ਵਗੈਰਾ ਬਹੁਤ ਵਧੀਆ। ਅਤੇ ਚਲੋ ਬਾਈ ਹੁਣ ਆਪਾਂ ਚੱਲੋ, ਵੀ ਬਹੁਤ ਅੱਛੇ। ਆਹ ਰਸਤਾ ਜਾਂਦਾ ਹੈਗਾ ਹਾਟੂ ਟੋਪ, ਅਤੇ ਹਾਟੂ ਟੋਪ ਇੱਕ ਟੈਂਪਲ ਹੈ, ਆਪਾਂ ਟੈਂਪਲ ਚੱਲੇ ਹਾਂ, ਅਤੇ ਟੈਂਪਲ ਦੀ ਕੀ ਹਿਸਟਰੀ ਹੈ ਉਹ ਆਪਾਂ ਉੱਥੇ ਜਾ ਕੇ ਦੱਸਦੇ ਹਾਂ। ਪਹਿਲਾਂ ਇੱਕ ਵਾਰੀ ਪਹੁੰਚ ਜਾਈਏ। ਰਸਤਾ ਬਹੁਤ ਸੋਹਣਾ ਜਾਂਦਾ, ਪਤਲਾ ਜਿਹਾ ਰਸਤਾ ਹੀ ਹੈ, ਸਿੰਗਲ ਕਾਰ ਦਾ ਰਸਤਾ ਹੈ। ਅਤੇ ਜੇ ਨਾਰਕੰਡਾ ਤੋਂ ਗੱਲ ਕਰੀਏ, ਨਾਰਕੰਡਾ ਤੋਂ 8 ਕਿਲੋਮੀਟਰ ਹੈ ਹਾਟੂ ਟੋਪ, ਅਤੇ ਜਿਹੜੇ ਨਾਰਕੰਡਾ ਆ ਰਹੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਆ ਕਰੋ। ਅਦਰਵਾਈਜ਼ ਹੋਰ ਨਾਰਕੰਡਾ 'ਚ ਇੰਨਾ ਕੁਛ ਹੈ ਨਹੀਂ ਵੇਖਣ ਨੂੰ, ਇਹ ਤਾਂ ਇੱਕ ਆਪਾਂ ਸਟੇਅ ਲਈ ਸੀਗੀ, ਚਲੋ ਕਾਜਾ ਜਾਣ ਲਈ ਸਟੇਅ ਜ਼ਰੂਰੀ ਹੈ। ਡੇਂਜਰਸ ਰੋਮੈਂਟਿਕ ਐਡਵੈਂਚਰਸ, ਕਿਆ ਬਾਤ ਹੈ, ਫੋਟੋ ਬੜੀ ਸੋਹਣੀ ਆਊਗੀ ਇੱਥੇ। ਵਾਦੀਆਂ, ਕਿਆ ਬਾਤ ਹੈ, ਇਨ ਹਸੀਨ ਵਾਦੀਆਂ। ਪੂਰਾ ਖਤਰਨਾਕ ਰਸਤਾ, ਕਿਉਂਕਿ ਚੜ੍ਹਾਈ ਵਾਲੀ ਹੈ ਇਹ, ਮੈਨੂੰ ਲੱਗਦਾ 13-14 ਹਜ਼ਾਰ ਫੁੱਟ ਹੋਊਗੀ, ਅਤੇ ਹੈ ਸਾਰੀ 8 ਕਿਲੋਮੀਟਰ 'ਚ ਹੀ। ਹੁਣ ਤੁਸੀਂ ਰੋਹਤਾਂਗ ਪਾਸ ਜਾਂਦੇ ਹੋ, 11-12 ਹਜ਼ਾਰ ਕਿਲੋਮੀਟਰ ਦੀ ਚੜ੍ਹਾਈ ਹੈ ਉੱਥੇ, ਅਤੇ 50 ਕਿਲੋਮੀਟਰ ਹੈ, ਅਤੇ ਹੁਣ ਤੁਸੀਂ ਇੱਥੇ ਆਈਡੀਆ ਲਾ ਸਕਦੇ ਹੋ ਵੀ 8 ਕਿਲੋਮੀਟਰ 'ਚ ਹੀ ਹੈ, ਬਿਲਕੁਲ ਸਿੱਧੀ ਸਿੱਧੀ ਚੜ੍ਹਾਈ ਹੈ। ਕੁਛ ਵੀ ਨਹੀਂ ਲਗਾਉਣੇ ਚਾਹੀਦੇ ਆ। ਮੇਰੀ ਇੱਕ ਛੋਟੀ ਐਡਵਾਈਜ਼ ਹੈ, ਜਿਹੜੇ ਸ਼ਿਮਲਾ ਐਂਡ ਮਨਾਲੀ ਜਾਂਦੇ ਆ ਨਾ, ਇੱਧਰ ਆ ਕੇ ਜਾਓ ਇੱਕ ਵਾਰੀ, ਜ਼ਰੂਰ ਆ ਕੇ ਜਾਇਆ ਕਰੋ, ਉਨੀ ਵਾਟੀ ਪੈਂਦੀ ਹੈ, ਸਗੋਂ ਜਦੋਂ ਘੱਟ ਹੀ ਪੈਂਦਾ, 400 ਪੈਂਦਾ ਜਿਹਨੇ, ਚਲੋ ਕਾਜਾ ਜੀ ਨੇ ਨਹੀਂ ਜਾਣਾ ਕੋਈ ਇਸ਼ੂ ਨਹੀਂ, ਪਰ ਨਾਰਕੰਡਾ ਆ ਕੇ ਜਾਓ। ਹਾਂ, ਕੁਛ ਚੀਜ਼ਾਂ ਨਾ ਦੁਖੀਆਂ ਹੁੰਦੀਆਂ ਜਿਹੜੀਆਂ ਆਪਣੇ ਨਹੀਂ, ਹਾਂ ਹੁੰਦੀਆਂ ਹੈਗੀਆਂ, ਅਤੇ ਆਪਾਂ ਨੂੰ ਉੱਥੇ ਜਾ ਕੇ ਪਤਾ ਲੱਗਦਾ ਉੱਥੇ ਦੇ ਲੋਕਾਂ ਨਾਲ ਵਿਚਰ ਕੇ ਪਤਾ ਕਿਆ ਬਾਤ ਹੈ। ਮਤਲਬ ਬੜਾ ਪੂਰਾ ਪੂਰਾ ਰਾਹ ਹੈ ਕਿਤੋਂ ਕਿਤੋਂ ਦਾ ਨਾ, ਕੰਨੀਆਂ ਜੀਆਂ ਨਿਕਲੀਆਂ ਹੋਈਆਂ ਬਾਹਰ, ਟੂ ਵੀਲ ਡਰਾਈਵ ਗੱਡੀ, ਛੋਟੀ ਗੱਡੀ ਆ ਸਕਦੀ ਹੈ, ਨਹੀਂ ਗੱਡੀ ਆ ਸਕਦੀ ਬਟ ਐਂ ਵੀ ਉਹ ਆਉਣੀ ਨਹੀਂ, ਉਹ ਮਤਲਬ ਰਾਹ ਮਤਲਬ ਪਾਵਰ ਨਹੀਂ ਨਾ ਮਿਲਣੀ, ਚੜ੍ਹਨੀ ਨਹੀਂ। ਹੁਣ ਆਪਾਂ ਵੀ ਐਂ ਲਾ ਲਓ ਵੀ 4x4 ਯੂਜ਼ ਕਰ ਰਹੇ ਹਾਂ, ਤਾਂ ਕਰਕੇ ਸਮੂਥਲੀ ਜਾ ਰਹੀ ਹੈ। ਪਿੱਛੇ ਕਰਨੀ ਪਊ ਸਰ, ਥੋੜੀ ਜਿਹੀ ਪਿੱਛੇ, ਇਹ ਗਾੜੀ ਗੜੀ ਜੇਟ ਪਾ ਦੇਗੇ ਪਹਿਲੇ। ਜਾਂ ਫਿਰ ਆਪਣੀ ਆਪਣੀ ਗੱਡੀ ਉੱਥੇ ਲੱਗ ਜਾਂਦੀ ਹੈ ਇੱਧਰਲੇ ਪਾਸੇ, ਅਤੇ ਉਹ ਲੰਘ ਜਾਣੀ ਸੀ ਗੱਡੀ, ਆਪਣੀ ਗੱਡੀ ਨਹੀਂ ਟੱਪਣੀ ਚਲ ਫਿਰ ਉੱਥੋਂ ਆਪਣੀ ਉੱਥੋਂ। ਚਲੋ ਇੱਧਰ ਕਰ, ਚਲੋ
लो यार देखो मतलब जो गड्डी आ जाए तो थानू एक एक्सपीरियंस भी असं दिखाता बराबर की गड्डी आ जाए कोऑपरेट भी करो और कितना चैलेंज हौसला होना चाहिए थोड़ा जो तुम इतने आना थोड़े पूरा हौसला होना हौसला होना चाहिए बिल्कुल रह गया 4 किलोमीटर रह गया तो 4 किलोमीटर आप आ गए राह तुसी देख ही लिया सारा इदां दा राह है एक उधरली साइड ते पत्थर बड़े निकले हुए है बाहर लग जूगे नकीले पत्थर है पूरे नकीले आ देखो जिवें इत्थे टू व्हील गड्डी है आ मच्छी है ते मच्छी तो चढ़े नहीं आ रहा ता हां थार दा जोर लग्या अज ले लू वाले पासे दा नहीं लग्या उत्थे तां कदे फोर पाए ही नहीं सी टू व्हील च गई सी टू जी आई सी ते इत्थे तां सी वी लो ला लिए चलो हाई च आपां हाई यूज कीता ते इत्थे आ गए ते गड्डी होई इत्थे आ गया अज परीक्षण होया पिछले 2 साल लाए थार दा पर वाकई भाई कामयाब है गड्डी ऐ ला लो वी पूरी कामयाब है किते ऐ नहीं लग्या वी पावर घट है ना ऐ मिंटो मिंट चढ़दी तुरी आई गड्डी ब्रेक गर्म हो गया ये वो स्टीप चढ़ाई है पूरी स्टीप पूरी कोई भी एक जगह ते मैं के किति किति है कोई सीधी रही है रोड नहीं था बस बस साई चढ़ाई चढ़ाई है हाँ। जिन्ना ऊंचाई तो मतलब के ਪ੍ਰੋਬਲਮ ਰਹਿੰਦੀ ਉਹ ਤਾਂ ਨਾ ਹੀ ਆਵੇ ਸਹੀ ਗੱਲ ਹੈ ਨਹੀਂ ਤਾਂ ਮੈਡੀਸਨ ਲੈ ਕੇ ਆਵੇ ਨਹੀਂ ਤਾਂ ਨਾ ਆਵੇ ਚਲ ਪਹੁੰਚ ਗਏ ਡੈਸਟੀਨੇਸ਼ਨ ਉੱਥੇ ਜਗ੍ਹਾ ਦਿੰਦੇ ਮੈਂ ਉੱਥੇ ਲੈ ਜਿੱਥੇ ਮੈਂ ਬੈਕ ਕਰ ਸੀ ਇੱਥੇ ਆ ਇੱਥੇ ਦਾ ਵਿਊ ਇਹ ਹੈ ਜੀ ਇੱਥੋਂ ਦਾ ਮੰਦਰ ਅਤੇ ਅੰਦਰ ਜਾ ਕੇ ਵੀ ਦਿਖਾਉਣੇ ਆ ਇਹਦੀ ਜਿਹੜੀ ਹਿਸਟਰੀ ਆ ਉਹ 5000 ਸਾਲ ਪੁਰਾਣੀ ਜਿਹੜੀ ਹਿਸਟਰੀ ਹੈ ਪਾਂਡਵ ਆਏ ਸੀਗੇ ਇੱਥੇ 5000 ਸਾਲ ਪਹਿਲਾਂ ਅਤੇ ਪ੍ਰੋਪਰ ਹਿਸਟਰੀ ਤੁਹਾਨੂੰ ਦੱਸਦੇ ਅੰਦਰ ਜਾ ਕੇ ਉਸ ਤੋਂ ਪਹਿਲਾਂ ਮੈਂ ਕਿਹਾ ਆਹ ਕੁਛ ਇੱਥੋਂ ਦਾ ਇੱਕ ਝਾਕਾ ਦਿਖਾ ਦਈਏ ਇੱਕ ਵਿਊ ਦਿਖਾ ਦਈਏ ਵੀ ਕਿੱਦਾਂ ਦਾ ਵਿਊ ਹੈ ਇੱਥੇ ਆਹ ਤੁਸੀਂ ਦੇਖ ਸਕਦੇ ਹੋ 3400 ਮੀਟਰ ਹੈ ਓਨਲੀ 8 ਕਿਲੋਮੀਟਰ 'ਚ ਹੁਣ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਚੜ੍ਹਾਈ ਹੋ ਗਈ ਆ ਇੱਕ 360 ਵਿਊ ਤੁਹਾਨੂੰ ਦੇਤਾ ਆਪਾਂ ਜੋ ਕਿ ਬਹੁਤ ਆ ਸਾਰੀ ਪ੍ਰੋਬਲਮ ਆਉਂਦੀ ਹੈ ਥੋੜ੍ਹੀ ਬਹੁਤੀ ਆਉਂਦੀ ਹੈ ਮੈਨੂੰ ਤਾਂ ਥੋੜ੍ਹੀ ਜਿਹੀ ਜ਼ਿਆਦਾ ਆਉਂਦੀ ਹੈ ਪਰ ਠੀਕ ਰਿਹਾ ਹਲੇ ਤੱਕ ਐਡੀ ਕੋਈ ਹਲੇ ਤੱਕ ਕੋਈ ਵੀ ਐਡੀ ਸਮੱਸਿਆ ਆਈ ਨਹੀਂ ਅਤੇ ਚੱਲਦੇ ਹਾਂ ਅੰਦਰ ਦੇਖਦੇ ਹਾਂ ਅੰਦਰ ਜਾ ਕੇ ਫੁੱਲ ਤੋੜਨਾ ਮਨਾ ਹੈ ਅਤੇ ਆ ਇੱਥੋਂ ਦਾ ਪ੍ਰੋਪਰ ਮੰਦਰ ਡੋਨੇਟ ਬਾਏ ਜੇ ਸੀ ਓ ਦਿੱਲੀ ਆਹ ਸਾਰਾ ਵਿਊ ਆ ਕਲਾਊਡ ਵੇਖੋ
ਇਹ ਹੈ ਜੀ ਇੱਥੋਂ ਦਾ ਮੰਦਰ ਜਿੱਥੇ ਪਾਂਡਵ ਆਏ ਸੀਗੇ 5000 ਸਾਲ ਪਹਿਲਾਂ। ਅਤੇ ਅੰਦਰ ਹੁਣ ਜਿਹੜੀ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਅੰਦਰ ਚਿੱਤਰਕਾਰੀ ਕੀਤੀ ਹੋਈ ਹੈ ਲੱਕੜ 'ਤੇ, ਜਿਹੜੀ ਵੀ ਜਿੰਨੀ ਵੀ ਇੱਥੇ ਚਿੱਤਰਕਾਰੀ ਹੈ ਸਾਰੀ ਲੱਕੜ 'ਤੇ ਕੀਤੀ ਹੋਈ ਹੈ ਅਤੇ ਬਹੁਤ ਸੋਹਣੀ ਕੀਤੀ ਹੋਈ ਹੈ। ਅਤੇ ਇਹ ਹੈਗਾ 3400 meters 'ਤੇ ਸਮੁੰਦਰ ਤਲ ਤੋਂ, ਮਤਲਬ ਇੰਨੀ ਹਾਈਟ ਹੈ ਇਹਦੀ। ਅਤੇ ਆਹ ਇੱਥੋਂ ਦਾ ਸਾਰਾ ਵਿਊ ਹੈ, ਤੁਸੀਂ ਦੇਖ ਹੀ ਸਕਦੇ ਹੋ। ਪੰਜਾਬ 'ਚੋਂ ਤਾਂ ਆਲਮੋਸਟ ਕਾਂ ਖਤਮ ਹੋ ਗਏ, ਬਟ ਇੱਥੇ ਬਹੁਤ ਆ, ਇੱਥੇ ਤੁਹਾਨੂੰ ਕਾਂ ਦੇਖਣ ਨੂੰ ਬਹੁਤ ਮਿਲਣਗੇ। ਚਲੀਏ। ਇੱਕ ਜਣੇ ਨੂੰ, ਇੱਕ ਆਂਟੀ ਸੀਗੀ, ਅਸੀਂ ਕਿਹਾ ਉਹਨਾਂ ਨੂੰ 5000 ਸਾਲ ਪਹਿਲਾਂ ਪਾਂਡਵਸ ਆਏ ਸੀ ਇੱਥੇ, ਕਹਿੰਦੀ ਅੱਛਾ। ਉਹਨਾਂ ਨੂੰ ਵੀ ਨਹੀਂ ਪਤਾ ਸੀ ਇੱਥੇ ਪਾਂਡਵ ਆਏ ਆ, ਉਹ ਬੈਠੇ ਸੀਗੇ। ਬੜਾ ਵਧੀਆ ਸੀਨ ਹੋਇਆ। ਚਲੋ, ਇਹ ਹੈ ਹਾਟੂ ਪੀਕ ਦਾ ਬੋਰਡ। ਅਤੇ ਜਿਵੇਂ ਕਿ ਤੁਸੀਂ ਇੱਥੇ ਦੇਖ ਹੀ ਸਕਦੇ ਹੋ, ਹਾਟੂ ਪੀਕ ਹਾਈਟ 3400 meters 'ਤੇ, ਫੀਟ 'ਚ ਹੋ ਗਿਆ ਇਹ 11000, ਅਤੇ 8 kilometers 'ਚ 11000 ਚੜ੍ਹਾਈ ਹੈ, ਅਤੇ ਰਤਾਂਗ ਪਾਸ ਵੀ ਇੰਨਾ ਕੀ ਹੈ 12-13000, ਅਤੇ ਉਹ ਹੈਗਾ 50 kilometers 'ਚ, ਅਤੇ ਇਹਦੀ ਜਿਹੜੀ ਚੜ੍ਹਾਈ ਹੈ ਉਹ ਹੈਗੀ ਸਿਰਫ 8 kilometers 'ਚ। 8 kilometers 'ਚ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਇਹ ਸਟੀਪ ਹੋਊਗਾ, ਹੈ ਨਾ। ਆ ਕੇ ਜਾਓ, ਆ ਇਹਦੇ ਸਾਹਮਣੇ ਬੰਦੇ ਦੇਖ ਰਹੇ ਆ, ਚੜ੍ਹੇ ਕਿਵੇਂ ਕੁਐਸਚਨ ਹੈ। ਦੇਖਦੇ ਹਾਂ ਜਦੋਂ ਉਤਰਨਗੇ ਉਦੋਂ ਪਤਾ ਲੱਗੂਗਾ ਵੀ ਕਿੱਥੋਂ ਨੂੰ ਚੜ੍ਹੇ, ਕਿਉਂਕਿ ਰਸਤਾ ਤਾਂ ਹੈ ਨਹੀਂ ਗਾ, ਜਾਂ ਤਾਂ ਉਹ ਪੱਥਰਾਂ ਜਿਹਾ ਨੂੰ ਫੜ ਕੇ ਚੜ੍ਹੇ ਆ। ਬਾਕੀ ਦੇਖੋ, ਲਓ ਜੀ ਹਾਟੂ ਪੀਕ ਆਪਾਂ ਮੰਦਰ ਵੀ ਵਿਜ਼ਿਟ ਕਰ ਲਿਆ ਅਤੇ ਐਕਸਪਲੋਰ ਵੀ ਕਰ ਲਿਆ ਆਸੇ ਪਾਸੇ ਜਿਹੜੇ ਪਹਾੜ ਸੀ, ਜਿਹੜੇ ਹੁਣ ਤੁਸੀਂ ਵਿਊ ਵਗੈਰਾ ਦੇਖੇ, ਪਿਕਚਰਸ ਵਗੈਰਾ ਤੁਸੀਂ ਵੇਖੀਆਂ। ਅਤੇ ਹੁਣ ਆਪਾਂ ਇੱਥੋਂ ਨਿਕਲਦੇ ਹਾਂ, ਹੁਣ ਜਾਣਾ ਹੈਗਾ ਆਪਾਂ ਚਿਤਕੁਲ। ਅਤੇ ਚਿਤਕੁਲ ਹੈਗਾ ਇੱਥੋਂ 180 kilometers, ਅਤੇ ਅਰਾਊਂਡ 6-7 ਘੰਟਿਆਂ ਦਾ ਸਫ਼ਰ ਹੈਗਾ। ਅਤੇ ਆ ਜਾਓ, ਮਿਲਦੇ ਹਾਂ ਹੁਣ ਨੈਕਸਟ ਸਫ਼ਰ 'ਤੇ। ਜਿੱਥੋਂ ਤੁਸੀਂ ਜਾ ਰਹੇ ਹਾਂ ਪਤਲੀ ਜਿਹੀ ਪਖਟੰਡੀ ਹੈ, ਕਹਿੰਦੇ ਪੈਰ ਸਲਿੱਪ ਹੋਇਆ, ਕੋਈ ਨਹੀਂ ਇੱਥੇ ਨਾਲ ਡਿੱਗ ਪਾਵਾਂਗੇ, ਬੜੀ ਦੂਰ ਨਹੀਂ ਆਉਂਦੇ, ਦੂਰ ਵਾਲੀਆਂ ਪਹਾੜੀਆਂ ਛੱਡਤੀਆਂ। ਅਤੇ ਉਹ ਸਾਹਮਣੇ ਖੜੀ ਆਪਣੀ ਗੱਡੀ, ਬੱਦਲ ਬਹੁਤ ਸੋਹਣੇ ਆ। ਬੱਦਲ ਕਿਉਂ ਸੋਹਣੇ ਲੱਗਦੇ ਆ ਦੱਸੋ, ਬੱਦਲ ਕਿਉਂ ਸੋਹਣੇ ਲੱਗਦੇ, ਕੁਐਸਚਨ ਹੈ। ਹਾਂ, ਕਲੀਨ ਹੈ, ਕੋਈ ਧੂੰਆਂ ਨਹੀਂ, ਕੋਈ ਪ੍ਰਦੂਸ਼ਣ ਨਹੀਂ, ਤਾਂ ਕਰਕੇ ਨਾ। ਹਾਂ, ਮਿੱਠੀ ਮਿੱਠੀ ਹਵਾ ਚੱਲਦੀ ਹੈ, ਕੋਈ ਐਂ ਨਹੀਂ ਤੇਜ਼ ਹਵਾ ਚੱਲਦੀ ਹੈ ਜਾਂ ਕੁਛ ਹੈ। ਅਤੇ ਲੈ ਵੀ ਥੱਲੇ ਆ ਗਏ, ਚਲੋ ਚਲੀਏ ਹੁਣ। ਲਓ ਜੀ, ਇੱਕ ਛੋਟੀ ਜਿਹੀ ਵਾਰਨਿੰਗ ਆ ਗਈ, ਅਤੇ ਹੁਣ ਸਾਨੂੰ ਕਿੰਨਾ ਕੁ ਟ੍ਰਿਪ 'ਤੇ ਤੰਗ ਕਰੂਗੀ, ਕਿੰਨਾ ਕੁ ਨਹੀਂ ਕਰੂਗੀ, ਇਸ ਤੁਹਾਨੂੰ ਆਉਣ ਵਾਲੀਆਂ ਵੀਡੀਓ ਹੀ ਦੱਸਣਗੀਆਂ। ਆ ਗਿਆ ਡੈਫ, ਇਹਦੇ 'ਚ ਕੀ ਹੈਗਾ ਆਪਣੇ ਡੈਫ ਤਾਂ ਪਿਆ, ਡੈਫ ਤਾਂ ਐਂ ਲਾ ਲਓ ਵੀ ਇਹ 80% ਟੈਂਕੀ ਆਪਣੀ ਪਈ ਹੈ। ਹੁਣ ਇਹ ਕਹਿ ਰਿਹਾ ਵੀ ਇਹ ਹੈ ਨਹੀਂ ਗਾ, ਇਹ ਕਹਿ ਰਿਹਾ ਵੀ ਘੱਟ ਹੈ ਜਾਂ ਪਹੁੰਚ ਨਹੀਂ ਰਹੀ, ਮਤਲਬ ਇਹਦੇ ਤੱਕ ਸਹੀ ਵਾਰਨਿੰਗ ਨਹੀਂ ਪਹੁੰਚ ਰਹੀ। ਅਤੇ ਆਹ ਵਿੰਡੋ ਖੁੱਲ੍ਹੀ ਹੈ, ਇਹ ਵੀ ਇੱਕ ਮੇਜਰ ਪ੍ਰੋਬਲਮ ਹੈ, ਵਿੰਡੋ ਬੰਦ ਕਰ ਲਓ। ਅਤੇ ਚਲੋ ਵੇਖੀ ਜਾਊਗੀ, ਹੁਣ ਤਾਂ ਜਾ ਕੇ ਗੱਲ ਪਤਾ ਲੱਗੂਗੀ। ਆਪਾਂ ਇੱਕ ਵਾਰੀ ਫੋਨ ਕਰ ਲਿਆ ਸੀਗਾ ਮਹਿੰਦਰਾ 'ਚ, ਅਤੇ ਉਹ ਤਾਂ ਕਹਿੰਦੇ ਲੈ ਜਾਓ ਜਾ ਉੜੂਗੀ, ਜਿੱਥੇ ਬੰਦ ਹੋਊਗੀ ਫਿਰ ਮੋਟਾ ਬਿੱਲ ਫਟੂਗਾ ਅਤੇ
ਦੇਖੋ ਇਹ ਤੋਂ ਪਹਿਲਾਂ ਆਪਾਂ ਦੋ ਵਾਰੀ ਲੇਹ ਜਾ ਆਏ, ਇੱਕ ਲਗਾਤਾਰ 8000 ਕਿਲੋਮੀਟਰ ਦਾ ਟ੍ਰਿਪ ਕਰ ਲਿਆ, ਕਦੇ ਕੋਈ ਦਿੱਕਤ ਆਈ ਨਹੀਂ, ਐਤਕੀ ਪਤਾ ਨਹੀਂ ਕਿਉਂ ਦਿੱਕਤ ਆ ਰਹੀ ਹੈ, ਅਤੇ ਵੈਸੇ ਚੱਲ ਸਮੂਥ ਰਹੀ ਹੈ, ਅਤੇ ਕਰਦੇ ਹਾਂ ਕੰਟੀਨਿਊ ਕਰੀਏ ਫਿਰ, ਹੋ ਸ਼ੁਰੂ, ਚਲੋ ਫਿਰ ਹੌਲੀ ਹੌਲੀ ਚੱਲਦੇ ਹਾਂ, ਚੱਲਦੇ ਹਾਂ, ਦੇਖੀਏ।